इस पूरे मामले ते साडे नाल साडे सहयोगी अमनप्रीत जुड़ चुके ने, सिद्धा उन्हां दे कोल चलदे आ। तां अमन, जिवें अंतिम दर्शन वड्डे वड्डे दिग्गजां दे वल्लों कीते गए, श्रद्धांजलि भेंट कीती गई, ते हुण उन्हां दी मृतक देह आ जिहड़ी ओह यात्रा दे लई निकल चुकी आ। उन्हां नूं जिहड़ा हुण कह सकदे राजपुरा, पटियाला, बठिंडा ते उस तों बाद लंबी दे पिंड बादल जिहड़ी उन्हां दी मृतक देह नूं लजाया जाएगा ते भलके उन्हां दा अंतिम संस्कार किया जाएगा। जे गल की जाए वड्डे वड्डे दिग्गज लीडरां दे वल्लों जिहड़ा उन्हां नूं अंतिम जिहड़ी श्रद्धांजलि ते अंतिम दर्शन किए गए, की कहना चाहोगे? देखिए, जिस तरीके दे नाल आज पंजाब की तमाम लीडरशिप है, चाहे अकाली दल तक मौजूद होना ही थी, क्योंकि प्रकाश सिंह बादल ने ही अकाली दल की शुरुआत की थी। अगर गल की जाए कांग्रेस की, गल की जाए भाजपा की, या फिर गल की जाए आम आदमी पार्टी, जिनके आम आदमी पार्टी के फाइनेंस मिनिस्टर और हरजोत बैंक, हरपाल चीमा से हरजोत बैंक खास तौर पर पहुंचे थे। उसे अगर कांग्रेस की गल की जाए तो प्रताप बाजवा भी जी खास तौर पर इतने पहुंचे थे, और परनीत कौर भी पहुंचे थे, सुनील जाखड़ भी पहुंचे थे। यानी वे वे नाम थे जो अज उन्होंने अंतिम दर्शन गया कि वड्डे वड्डे दिग्गज लीडर उत्थे पहुंचे, उन्होंने वालों उन्होंने अंतिम दर्शन किए गए, श्रद्धांजलि भेंट की गई, देश के दे प्रधानमंत्री पहुंचे, प्रधानमंत्री के वालों अंतिम दर्शन किए गए, उन्होंने श्रद्धांजलि दी गई। सियासी सफर की जो गल की जाए प्रकाश सिंह बादल के सियासी सफर की, तो बहुत उतार चढ़ाव जड़े आ देखने मिले प्रकाश सिंह बादल के सियासी सफर के। कई बार उन्होंने जेल जाना पाया। हाँ, आम लोगों की जे गल की जाए, बड़े बड़े लीडर की जे गल की जाए, तो बड़े बड़े जिहड़ा साडा संपर्क अमनप्रीत दे नाल टुट गया, दोबारा फिर अमनप्रीत दे वल चलांगे, उन्हां तों जानकारी लैण लवांगे पूरे मामले ते। तां जे गल की जाए प्रकाश सिंह बादल की जिंदगी दे अहम किस्सों की, तो अहम कई एक किस्से अजिहे ने प्रकाश सिंह बादल की जिंदगी दे जो हमेशा याद किए जाते सी, किए जाते ने, हमेशा किए जाएंगे, जो अहम फैस जे जिंदगी के किस्से ने जड़े उन्होंने। एक बार फिर दोबारा साढ़े नाल अमनप्रीत जुड़ चुके ने, उन्होंने वाल चलते हैं, सीधा उन्होंने जानकारी लैने। अमन, फिर दोबारा उस गल ते आने कि जिम्मे वे वे लीडर के वलों उन्होंने श्रद्धांजलि जी भेंट की गई, जड़ा जी उन्होंने श्रद्धांजलि दे के उन्होंने अंतिम दर्शन किए गए, उस तो बाद उन्होंने दी मृतक देह आ जी रवाना हो गई है पिंड लंबी दे विच, भलके उन्हों का अंतिम संस्कार किया जाएगा, देश के दे प्रधानमंत्री पहुंचे सी। जे गल की जाए सियासी सफर की, तो सियासी सफर को किवें देखते, उन्हों के लंबा सफर से सियासी, बड़ा बड़े उतार चढ़ाव जड़ा देखने मिले। तो तकनीकी कारण करके अमनप्रीत के नाल साडा संपर्क जोड़ा आ टुट चुकिया, नहीं हो पा रहा, तो सारी दे विच सियासत की शुरुआत की सी प्रकाश सिंह बादल ने। श्रोमणी अकाली दल दे लई मैंबरशिप, उस तो बाद 1952 दे विच सरपंची दी चोण जीती, सब तो घट उम्र दे सरपंच चुने गए सी प्रकाश सिंह बादल उस समय। तां पहली कोशिश जिहड़ी आ कीती गई सी उस दे विच चोण दे विच जित हासिल कीती सी। 1957 दे विच पहली बार विधानसभा पहुंचे बादल, टिकट ते जीते विधान मुख्यमंत्री नाल अनबन कारण छड़ी कांग्रेस।
ਸੀ ਤਾਂ 1972 ਸਦਨ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਰਹੇ ਪ੍ਰਕਾਸ਼ ਸਿੰਘ ਬਾਦਲ, ਤਾਂ 1975 ਦੇ ਵਿੱਚ ਐਮਰਜੈਂਸੀ ਲੱਗੀ ਤਾਂ ਉਸਦੇ ਮੁਖਰ ਵਿਰੋਧੀ ਰਹੇ। 1975 ਤੋਂ 1977 ਤੱਕ ਕਈ ਵਾਰ ਜੇਲ੍ਹ ਗਏ ਸਨ ਪ੍ਰਕਾਸ਼ ਸਿੰਘ ਬਾਦਲ। ਮੁਰਾਰਜੀ ਦੇਸਾਈ ਦੀ ਸਰਕਾਰ ਸਮੇਂ ਚੁਣੇ ਗਏ ਸਨ ਸੰਸਦ ਮੈਂਬਰ। 1977 ਤੋਂ 1980 ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ। 1980 ਚ ਮੁੜ ਬਣੇ ਵਿਰੋਧੀ ਧਿਰ ਦੇ ਆਗੂ। ਹਰਿਆਣਾ ਦੇ ਨਾਲ ਪਾਣੀ ਦੀ ਵੰਡ ਦੇ ਵਿਰੋਧ ਦੇ ਵਿੱਚ ਮੁੜ ਜੇਲ੍ਹ ਗਏ ਸੀਗੇ। ਸੰਵਿਧਾਨ ਦੀ ਕਾਪੀ ਪਾੜਨ ਦੇ ਵਿਰੋਧ ਦੇ ਵਿੱਚ ਵੀ ਜੇਲ੍ਹ ਗਏ ਪ੍ਰਕਾਸ਼ ਸਿੰਘ ਬਾਦਲ। 1997 ਤੋਂ 2002 ਤੱਕ ਸੰਭਾਲਿਆ ਮੁੱਖ ਮੰਤਰੀ ਦਾ ਅਹੁਦਾ। 2002 'ਚ ਵੀ ਬਣੇ ਵਿਰੋਧੀ ਧਿਰ ਦੇ ਆਗੂ। 2007 'ਚ ਚੌਥੀ ਵਾਰ ਬਣੇ ਮੁੱਖ ਮੰਤਰੀ। ਦੋ ਹਜ਼ਾਰ 12 'ਚ ਪੰਜਵੀਂ ਵਾਰ ਪੰਜਾਬ ਦੇ ਮੁੱਖ ਮੰਤਰੀ ਬਣੇ ਸਨ ਪ੍ਰਕਾਸ਼ ਸਿੰਘ ਬਾਦਲ। 10 ਵਾਰ ਵਿਧਾਨ ਸਭਾ ਚੋਣ ਜਿੱਤੇ ਸਨ ਬਾਦਲ। 1992 ਛੱਡ ਕੇ 1969 ਤੋਂ ਲਗਾਤਾਰ ਵਿਧਾਇਕ ਰਹੇ। 1992 ਦੇ ਵਿੱਚ ਦਰਅਸਲ ਇਹਨਾਂ ਦੇ ਵੱਲੋਂ ਬਾਈਕਾਟ ਕਰ ਦਿੱਤਾ ਗਿਆ ਸੀ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬਾਈਕਾਟ ਕੀਤਾ ਗਿਆ ਸੀ ਚੋਣਾਂ ਦਾ। ਚੋਣਾਂ ਨਾ ਲੜਨ ਕਰ ਚੋਣਾਂ ਨਹੀਂ ਲੜੀਆਂ ਗਈਆਂ ਸੀ ਉਦੋਂ ਇਹਨਾਂ ਵੱਲੋਂ। ਤਾਂ ਬਾਈਕਾਟ ਕਰਨ ਦੇ ਕਾਰਨ 1992 ਦੀ ਚੋਣ ਨਹੀਂ ਲੜੀ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। 2014 ਦੇ ਵਿੱਚ ਭਾਜਪਾ ਦੇ ਨਾਲ ਮਿਲ ਕੇ ਸਰਕਾਰ ਬਣਾਈ ਗਈ ਸੀ। 2015 'ਚ ਪਦਮ ਵਿਭੂਸ਼ਣ ਦੇ ਨਾਲ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ, ਮਾਣ ਦਿੱਤਾ ਗਿਆ ਸੀ। 2017 'ਚ ਲੰਬੀ ਹਲਕੇ ਤੋਂ ਵਿਧਾਇਕ ਚੁਣੇ ਗਏ। ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਨਾਲ ਬਹੁਤ ਵੱਡਾ ਪੰਥ ਨੂੰ ਅਤੇ ਪੰਜਾਬ ਨੂੰ ਘਾਟਾ ਪਿਆ। ਬੜੀ ਲੰਮੀ ਸੇਵਾ ਉਹਨਾਂ ਨੇ ਪੰਜਾਬ ਦੀ ਕੀਤੀ ਆ, ਬੜੀ ਵੱਡੀ ਡਿਵੈਲਪਮੈਂਟ ਕੀਤੀ ਆ, ਔਰ ਕਿਸਾਨਾਂ ਦੇ ਲੀਡਰ ਵੱਲੋਂ ਵੀ ਉਹ ਜਾਣੇ ਜਾਂਦੇ ਰਹੇ ਆ, ਔਰ ਨਾਲ ਦੀ ਨਾਲ ਗਰੀਬਾਂ ਦੇ ਵਸੀਹੇ ਵਜੋਂ ਵੀ ਉਹ ਜਾਣੇ ਜਾਂਦੇ ਰਹੇ ਆ। ਔਰ ਉਹਨਾਂ ਨੇ ਬਹੁਤ ਲੰਮਾ ਸੰਘਰਸ਼ ਵੀ ਕੀਤਾ, ਲੰਮੀਆਂ ਜੇਲ੍ਹਾਂ ਵੀ ਕੱਟੀਆਂ, ਔਰ 16-17 ਸਾਲ ਉਹਨਾਂ ਨੇ ਜੇਲ੍ਹ ਵੀ ਜਿਹੜੀ ਸੀ ਉਹ ਪੰਥ ਅਤੇ ਪੰਜਾਬ ਵਾਸਤੇ ਕੱਟੀ, ਔਰ ਬੜਾ ਵੱਡਾ ਸੰਘਰਸ਼ ਉਹਨਾਂ ਨੇ ਕੀਤਾ। ਸੋ ਉਹ ਅੱਜ ਉਹਨਾਂ ਦੇ ਚਲੇ ਜਾਣ ਦੇ ਨਾਲ ਮੈਂ ਸਮਝਦਾ ਹਾਂ ਕਿ ਬਹੁਤ ਵੱਡਾ ਇੱਕ ਤਾਂ ਸਦੀ ਦਾ ਅੰਤ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ ਲਈ ਬੜੇ ਦੁੱਖ ਭਰੀ ਖਬਰ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜੀ ਦੇ ਖਬਰ ਤੋਂ ਬਾਅਦ ਬੜਾ ਅਫਸੋਸ ਸਾਰੀਆਂ ਸੰਗਤਾਂ ਦੇ ਵਿੱਚ, ਸਾਰੇ ਪਾਰਟੀ ਦੇ ਵਰਕਰਾਂ ਲੀਡਰਾਂ ਦੇ ਵਿੱਚ ਫੈਲਿਆ ਹੋਇਆ। ਸਾਰਿਆਂ ਦੀਆਂ ਭਾਵਨਾਵਾਂ ਹੈ ਕਿ ਅਸੀਂ ਆਪ ਖੁਦ ਜਾ ਕੇ ਸ਼ਰਧਾ ਦੇ ਫੁੱਲ ਅਰਪਿਤ ਕਰੀਏ, ਉਹਨਾਂ ਦੇ ਆਖਰੀ ਦਰਸ਼ਨ ਕਰ ਸਕੀਏ। ਇਸੇ ਲਈ ਫੈਸਲਾ ਕੀਤਾ ਗਿਆ ਕਿ ਕੱਲ੍ਹ ਦੇ ਅਤੇ ਪਰਸੋਂ ਦੇ ਦੋ ਦਿਨਾਂ ਦੇ ਪ੍ਰੋਗਰਾਮ ਜਿਹੜੇ ਹੈਗੇ ਹੈ ਉਹ ਜਿੰਨੇ ਵੀ ਸਿਆਸੀ ਪ੍ਰੋਗਰਾਮ ਹੈਗੇ ਹੈ ਉਹ ਸਾਰੇ ਰੱਦ ਕੀਤੇ ਜਾਂਦੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਲਈ ਬਹੁਤ ਹੀ ਦੁੱਖ ਦੀ ਘੜੀ ਹੈ, ਕਿਉਂਕਿ ਸਾਡੀ ਪਾਰਟੀ ਦੇ ਸਰਪ੍ਰਸਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਆਪਦੀ ਜੀਵਨ ਯਾਤਰਾ ਪੂਰੀ ਕਰਕੇ ਸਾਡੇ ਸਭ ਨਾਲ ਵਿਛੋੜਾ ਪਾ ਗਏ ਹਨ। ਐਸੀ ਸ਼ਖਸੀਅਤ ਜਿਸ ਨੂੰ ਸਿਆਸਤ ਦਾ ਬੋੜ ਆਖਿਆ ਜਾਂਦਾ ਸੀ, ਬਾਬੇ ਬੋੜ ਦੇ ਨਾਮ ਤੋਂ ਜਾਣਿਆ ਜਾਂਦਾ ਸੀ, ਕਿਉਂਕਿ ਉਹਨਾਂ ਦੀ ਸਿਆਸਤੀ ਜੀਵਨ ਦੇ ਵਿੱਚ ਬਹੁਤ ਸੇ ਲੋਕ ਉਹਨਾਂ ਦੇ ਜੀਵਨ ਤੋਂ ਪ੍ਰੇਰਿਤ ਸਨ। ਐਸੀ ਸ਼ਖਸੀਅਤ ਜਿਨ੍ਹਾਂ ਨੇ ਹਮੇਸ਼ਾ ਵਿਰੋਧੀਆਂ ਲਈ ਵੀ ਆਪਣੇ ਸ਼ਬਦਾਂ ਦੀ ਮਰਿਆਦਾ ਰੱਖੀ, ਔਰ ਵਿਰੋਧੀਆਂ ਕੋਲ ਵੀ ਐਸਾ ਕੋਈ ਵੀ ਮੌਕਾ ਨਹੀਂ ਸੀ ਕਿ ਉਹ ਕਦੀ ਵੀ ਵੱਡੇ ਬਾਦਲ ਸਾਹਿਬ ਲਈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਲਈ ਕੁਝ ਗਲਤ ਬੋਲ ਪਾਉਂਦੇ, ਕਿਉਂਕਿ ਹਮੇਸ਼ਾ ਉਹਨਾਂ ਦੇ ਸ਼ਬਦਾਂ ਦੀ ਮਰਿਆਦਾ ਰਹਿੰਦੀ ਸੀ। ਉਹਨਾਂ ਨੇ ਬੜੇ ਹੀ ਸੰਯਮ ਦੇ ਨਾਲ, ਬੜੀ ਹੀ ਸਹਿਜਤਾ ਦੇ ਨਾਲ ਗੱਲ ਕਰਦੇ ਸੀ,
और उन्हां तों बहुत लोग प्रेरित हुंदे सी। सेवा मुक्त IAS ते श्रोमणी अकाली दल दे सीनियर आगू दरबारा सिंह गुरु जिहड़े बादल साहब दे बहुत करीबी रहे ने, चाहे अधिकारी रहे होण उस समय दा समां होवे या फिर श्रोमणी अकाली दल दे विच जदों इक लीडर दे तौर दे विच लोकां दे विच विचरदे सी उह समां होए, तां दरबारा सिंह गुरु जिहड़े फोर्टिज़ हस्पताल दे विच पहुंचे ने तां गलबात करदे आ उहनां दे नाल, की कहोगे गुरु जी? बेशक शरीरक तौर ते बादल साहब अज साडे च नहीं रहे, परंतु ਲੋਕਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਜਿਉਂਦੇ ਨੇ ਤੇ ਹਮੇਸ਼ਾ ਮੇਰੇ ਖਿਆਲ 'ਚ ਰਹਿਣਗੇ। ਦੇਖੋ ਜੀ, ਇਸ ਦਾ ਪ੍ਰਕਾਸ਼ ਸਿੰਘ ਬਾਦਲ ਇੱਕ ਵਿਅਕਤੀ ਨਹੀਂ ਸਨ ਜੀ, ਉਹ ਇੱਕ ਸੰਸਥਾ ਸਨ ਜੀ। ਉਹਨਾਂ ਦੇ ਜਾਣ ਨਾਲ ਪੰਜਾਬ ਦੀ ਸਿਆਸਤ ਨੂੰ ਤੇ ਪੰਜਾਬ ਨੂੰ ਤੇ ਦੇਸ਼ ਨੂੰ ਬਹੁਤ ਵੱਡਾ ਘਾਟਾ ਪਿਆ। ਜੋ ਮੈਂ ਤੁਸੀਂ ਕਿਹਾ, ਮੈਂ ਉਹਨਾਂ ਦਾ ਪ੍ਰਿੰਸੀਪਲ ਸੈਕਟਰੀ ਸੀ, ਨੇੜੇ ਤੋਂ ਦੇਖਿਆ। ਉਹਨਾਂ ਦਾ ਜਿਹੜਾ ਟਾਈਮ ਸੀ ਉਹ ਸੌਣ ਤੋਂ ਉੱਠਣ ਤੱਕ ਹੀ ਸੀ, ਜੋ ਆਰਾਮ ਕਰਦੇ ਸੀ ਉੱਠਣ ਤੋਂ ਲੈ ਕੇ ਸੌਣ ਤੱਕ ਸਾਰਾ ਦਿਨ ਉਹਨਾਂ ਦਾ ਟਾਈਮ ਪਬਲਿਕਲੀ ਸੀ, ਚਾਹੇ ਕੋਈ ਮਿਲ ਲਏ, ਚਾਹੇ ਕੋਈ ਮੀਟਿੰਗਾਂ ਹੋਣ, ਚਾਹੇ ਕੋਈ ਸਾਡੇ ਵਰਗੇ ਫਾਈਲਾਂ ਕਢਾ ਲੈਣ, ਹਮੇਸ਼ਾ ਉਹ ਉਹਨਾਂ ਦਾ ਟਾਈਮ ਜਿਹੜਾ ਹੈ ਉਹ ਪੰਜਾਬ ਲਈ ਸੀ, ਪਬਲਿਕ ਲਈ ਸੀ। ਫਿਰ ਮੈਂ ਉਹਨਾਂ ਨੂੰ ਕਦੇ ਗੁੱਸੇ ਹੁੰਦੇ ਨਹੀਂ ਦੇਖਿਆ ਜੀ, ਇਸ਼ੂ ਕੋਈ ਵੀ ਹੋਵੇ ਨਾ ਅਪਸੈਟ ਹੁੰਦੇ ਦੇਖਿਆ ਜੀ, ਨਾ ਕਿਸੇ ਅਪੋਜੀਸ਼ਨ ਦੇ ਲੀਡਰ ਬਾਰੇ ਕੋਈ ਗਲਤ ਬੋਲਦੇ ਦੇਖਿਆ। ਉਹ ਹਮੇਸ਼ਾ ਹਰੇਕ ਦਾ ਸਤਿਕਾਰ ਕਰਦੇ ਸਨ ਔਰ ਸਤਿਕਾਰ ਨਾਲ ਹੀ ਗੱਲ ਕਰਦੇ ਸਨ ਔਰ ਠਰੰਮੇ ਨਾਲ ਸਾਰੇ ਫੈਸਲੇ ਜਿਹੜੇ ਹੈ ਉਹ ਲੈਂਦੇ ਸਨ। ਤਾਂ ਮੈਂ ਸਮਝਦਾ ਕਿ ਉਹਨਾਂ ਦੇ ਜਾਣ ਨਾਲ ਨਿੱਜੀ ਤੌਰ 'ਤੇ ਮੈਨੂੰ ਬਹੁਤ ਅਫਸੋਸ ਹੈ, ਬਹੁਤ ਵੱਡਾ ਘਾਟਾ ਜਿਹੜਾ। ਅਤੇ ਗੁਰੂ ਜੀ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਕਿ ਬਾਦਲ ਸਾਹਿਬ ਦੀ ਕਮੀ ਬਹੁਤ ਵੱਡੇ ਪੱਧਰ 'ਤੇ ਖਲੇਗੀ, ਕਿਉਂਕਿ ਬਾਦਲ ਸਾਹਿਬ ਜਦੋਂ ਤੋਂ ਬਿਮਾਰ ਹੋਏ ਨੇ ਪਾਰਟੀ ਨੂੰ ਹਾਰਦਾ ਹੀ ਮੂੰਹ ਦੇਖਣਾ ਪਿਆ ਸੀਗਾ? ਦੇਖੋ ਜੀ, ਹਾਰਾਂ ਦਿੱਤਾ ਤਾਂ ਇੱਕ ਪਾਸੇ ਹੈ, ਪਰ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਨਾਲ ਦੇਸ਼ ਦੀ ਸਿਆਸਤ ਦੇ ਵਿੱਚ ਔਰ ਸੂਬੇ ਦੀ ਸਿਆਸਤ ਦੇ ਵਿੱਚ ਇੱਕ ਬਹੁਤ ਵੱਡਾ ਖਲਾਅ ਪਿਆ, ਇਹ ਗੱਲ ਬਿਲਕੁਲ ਸਹੀ ਹੈ ਜੀ। ਅਤੇ ਹੁਣ ਇਲੈਕਸ਼ਨ ਵੀ ਨੇੜੇ ਹੈਗੇ ਨੇ, ਜਲੰਧਰ ਦੀਆਂ ਚੋਣਾਂ ਹੈਗੀਆਂ ਨੇ, ਅਤੇ ਅਜਿਹੇ ਵਿੱਚ ਤੁਹਾਨੂੰ ਨਹੀਂ ਲੱਗਦਾ ਕਿ ਪਾਰਟੀ ਵਰਕਰਾਂ ਨੂੰ ਮਜ਼ਬੂਤ ਹੋਣ ਦੀ ਲੋੜ ਆ? ਦੇਖੋ ਜੀ, ਵਰਕਰ ਜਿਹੜਾ ਹੈ ਉਹ ਤਾਂ ਮਜ਼ਬੂਤ ਹੈ, ਵਰਕਰਾਂ ਨੂੰ ਮਜ਼ਬੂਤੀ ਨਾਲ ਕੰਮ ਕਰਨਾ ਚਾਹੀਦਾ, ਉਹਦੇ ਵਿੱਚ ਕੋਈ ਜਿਹੜਾ ਹੈ, ਚਲੋ ਇਹ ਜੋ ਪਰਮਾਤਮਾ ਦਾ ਭਾਣਾ ਸੀ ਉਹ ਵਰਤ ਗਿਆ ਜੀ। ਹੁਣ ਵੱਡੇ ਵੱਡੇ ਲੀਡਰ ਜਿਹੜੇ ਅੱਜ ਪਹੁੰਚ ਰਹੇ ਨੇ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ ਇੱਥੋਂ ਤੱਕ ਕਹਿੰਦੇ ਸੀ ਵੀ ਝੁੱਕ ਕੇ ਉਹਨਾਂ ਦੇ ਅੱਗੇ ਕਿ ਮੈਂ ਤਾਂ ਬਹੁਤ ਕੁਝ ਸਿੱਖਿਆ, ਇਹ ਬਹੁਤ ਵੱਡੀ ਗੱਲ ਹੈ ਜੀ। ਹਾਂਜੀ ਹਾਂਜੀ, ਬਹੁਤ ਵੱਡਾ ਜੀ, ਸਾਰੇ ਸਤਿਕਾਰ ਕਰਦੇ ਸਨ, ਪ੍ਰਧਾਨ ਮੰਤਰੀ ਦੇ ਸਤਿਕਾਰ ਕਰਦੇ ਸਨ, ਸਾਰੇ ਲੀਡਰ ਜਿਹੜੇ ਹੈ ਨੈਸ਼ਨਲ ਪੱਧਰ ਦੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਸਨ ਚਾਹੇ ਰੀਜਨਲ ਪਾਰਟੀਆਂ ਦੇ ਸਨ, ਮੈਂ ਦੇਖਿਆ ਨਿੱਜੀ ਤੌਰ 'ਤੇ ਸਾਰੇ ਸਤਿਕਾਰ ਕਰਦੇ ਸਨ। ਔਰ ਜਦੋਂ ਉਹ ਦਿੱਲੀ ਜਾਂਦੇ ਸਨ ਕਿਸੇ ਮੰਤਰੀ ਨੂੰ ਮਿਲਣ, ਚਾਹੇ ਸਰਕਾਰ ਕਿਸੇ ਦੀ ਸੀ, ਸਾਰੇ ਮੰਤਰੀ ਉਹਨਾਂ ਦਾ ਪੂਰਾ ਸਤਿਕਾਰ ਕਰਦੇ ਸਨ, ਬਾਹਰ ਤੱਕ ਛੱਡਣ ਆਉਂਦੇ ਸੀ ਔਰ ਅੰਦਰ ਪੂਰੇ ਸਤਿਕਾਰ ਨਾਲ ਉਹਨਾਂ ਨੂੰ ਮਿਲਦੇ ਸੀ, ਔਰ ਇਕੱਲੇ ਮਿਲਦੇ ਨਹੀਂ ਸੀ, ਉਹਨਾਂ ਦੀ ਗੱਲ ਜਿਹੜੀ ਹੈ ਉਹ 'ਤੇ ਅਸਰ ਕਰਕੇ ਉਹਨਾਂ ਗੱਲਾਂ ਦਾ ਜਿਹੜਾ ਹੈ ਉਹ ਮੰਨਦੇ ਵੀ ਸਨ ਉਹਨਾਂ ਦੀਆਂ। ਤਾਂ ਸਾਬਕਾ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੀ ਦੇ ਅਤਿ ਕਰੀਬੀ ਹਰਚਰਨ ਸਿੰਘ ਬੈਂਸ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬੈਂਸ ਸਾਹਿਬ, ਕੀ ਕਹੋਗੇ ਤੁਸੀਂ, ਬਾਦਲ ਸਾਹਿਬ ਜਿਸ ਤਰੀਕੇ ਨਾਲ ਵਿਚਰਦੇ ਸੀ ਲੋਕਾਂ ਦੇ ਨਾਲ, ਬੇਸ਼ੱਕ ਉਹ ਸਰੀਰਕ ਤੌਰ 'ਤੇ ਅੱਜ ਸਾਡੇ ਵਿੱਚ ਨਹੀਂ ਰਹੇ, ਪਰੰਤੂ ਲੋਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਉਹ ਰਾਜ ਕਰਨਗੇ। ਇੰਨੀ ਪਿਆਰੀ ਸ਼ਖਸੀਅਤ ਕੋਈ ਆਏਗੀ, ਇਹ ਮੈਨੂੰ ਬੜਾ ਲੱਗ ਰਿਹਾ ਕਿ ਇਹ ਵੱਡੀ ਘਾਟ ਮਹਿਸੂਸ ਹੋਏਗੀ ਕਿ ਖੁਸ਼ਬੂ ਦੀ ਤਰ੍ਹਾਂ ਰਹੇ ਉਹ ਸਾਰੇ ਪਾਸੇ ਫੈਲਦੀ ਸੀ, ਮਤਲਬ ਜਿਹੜੀ ਖੁਸ਼ਬੂ ਨੂੰ ਉਹਨਾਂ ਦੇ ਕੱਟੜ ਤੋਂ ਕੱਟੜ ਵਿਰੋਧੀ ਵੀ ਮਹਿਸੂਸ ਕਰਦੇ ਸੀ, ਜੋ ਮਰਜ਼ੀ ਉਹਨਾਂ ਦੇ ਖਿਲਾਫ਼ ਕਹਿੰਦੇ ਸੀਗੇ, ਲੇਕਿਨ ਜਦੋਂ ਮਿਲਦੇ ਸੀਗੇ ਤਾਂ ਬਾਦਲ ਸਾਹਿਬ ਨੇ ਕਦੇ ਕੋਈ ਤੋੜਵਾਂ ਜਵਾਬ ਨਹੀਂ ਦਿੱਤਾ ਸੀਗਾ, ਉਹਨਾਂ ਦਾ ਇੱਕ ਵਿਊ ਸੀ ਕਿ ਜਿਹੜਾ ਆਪੋਨੈਂਟ ਵਿਊ ਹੈ, ਜੇ ਮੈਂ ਉਹਨੂੰ ਰਿਸਪੈਕਟ ਨਹੀਂ ਕਰੂੰਗਾ ਤਾਂ ਮੈਂ ਸਿੱਖੂੰਗਾ ਕੁਛ ਨਹੀਂ। ਇਸ ਕਰਕੇ ਕਈ ਵਾਰੀ ਮੈਂ ਪਹਿਲਾਂ ਵੀ ਦੱਸੀ ਗੱਲ ਕਿ ਮੈਂ ਕਈ ਲੋਕਾਂ ਨੂੰ ਮਿਲਾਉਂਦਾ ਸੀ ਕਿ ਜੇ ਬਾਦਲ ਸਾਹਿਬ ਤੁਹਾਡਾ ਐਡਮਾਇਰਰ ਹੈ, ਇਹ ਤੁਹਾਡੀ ਮਿਲਣਾ ਚਾਹੁੰਦਾ, ਤਾਂ ਉਹ ਮਿਲਦੇ ਸੀਗੇ, ਉਹਦਾ ਸਤਿਕਾਰ ਵੀ ਕਰਦੇ ਸੀ, ਲੇਕਿਨ ਬਾਅਦ 'ਚ ਨਾਲ ਇਹ ਵੀ ਕਹਿੰਦੇ ਸੀਗੇ ਕਿ ਕਾਕਾ ਮੈਨੂੰ ਉਹ ਮਿਲਾਇਆ ਕਰੋ ਜਿਹੜੇ ਮੇਰੇ ਕ੍ਰਿਟਿਕ ਆ, ਜਿਹੜੇ ਮੇਰੇ ਨੁਕਸ ਜਿਹਨਾਂ ਨੂੰ ਪਤਾ ਜੋ ਦੱਸ ਸਕਦੇ ਆ ਮੈਨੂੰ ਪਿਆ ਗਲਤ ਹੈ, ਉਹ ਮਿਲਾਇਆ ਕਰੋ। ਪਲ ਮੈਂ ਯਾਦ ਕਰਾਵਾਂ ਬੈਂਸ ਸਾਹਿਬ, ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਵਿੱਚ ਇੱਕ ਸਮਾਗਮ ਸੀਗਾ, ਉਹ ਮੇਰੇ ਕਿਸੇ ਫਰੈਂਡ ਦਾ ਲਾਇਸੈਂਸ ਦਾ ਕੋਈ ਕੰਮ ਸੀਗਾ, ਮੈਂ ਬਾਦਲ ਸਾਹਿਬ ਨੂੰ ਕਿਹਾ ਸੀ ਪ੍ਰੈਸ ਕਾਨਫਰੰਸ ਤੋਂ ਬਾਅਦ, ਬਾਦਲ ਸਾਹਿਬ ਨੇ ਤੁਹਾਨੂੰ ਬੁਲਾਇਆ ਵੀ ਬੈਂਸ ਸਾਹਿਬ ਇਹ ਕਾਕਾ ਜੀ ਨੌਜਵਾਨ ਪੱਤਰਕਾਰ ਨੇ, ਇਹਨਾਂ ਦਾ ਇਹ ਕੰਮ ਹੈ, ਇਹ ਡੀ ਸੀ ਸਾਹਿਬ ਨੂੰ ਬੁਲਾ ਕੇ ਹੁਣੇ ਕਰਾ ਕੇ ਦਿਓ, ਅਤੇ ਬਾਦਲ ਸਾਹਿਬ ਨੇ ਤੁਹਾਨੂੰ ਕਿਹਾ, ਅਤੇ ਤੁਸੀਂ ਜਦੀ ਮਹਾਜਨ ਸਾਹਿਬ ਨੂੰ, ਯਸ਼ਵੀਰ ਮਹਾਜਨ ਜੀ ਨੂੰ ਬੁਲਾਇਆ, ਅਤੇ ਉਸੇ ਸਮੇਂ ਉਹ ਕੰਮ ਹੋ ਗਿਆ ਸੀ ਜਿਹੜਾ ਪਿਛਲੇ ਕਈ ਮਹੀਨਿਆਂ ਤੋਂ ਲਟਕ ਰਿਹਾ।
ਰਿਹਾ ਸੀ। ਉਹਨਾਂ ਦਾ ਸਵਾਲ ਸੀਗਾ ਕਿ ਜੋ ਦਿਨ 'ਚ ਮੈਨੂੰ ਜਾਂ ਹੋਰ ਸਾਡੇ ਨਾਲ ਜਿਹੜੇ ਸਹਿਯੋਗੀ ਹੁੰਦੇ ਸੀ ਉਹਨਾਂ ਨੂੰ ਕੋਈ ਦਿਨ 'ਚ ਜਿਸ ਤਰ੍ਹਾਂ ਤੁਸੀਂ ਦੱਸਿਆ ਇਸ ਤਰ੍ਹਾਂ ਉਹ ਕਹਿੰਦੇ ਸੀ ਕਿ ਬੰਦੇ ਦਾ ਕੰਮ ਕਰ ਦਿਓ, ਨੋਟ ਕਰ ਲਓ, ਨੋਟ ਕਰ ਲਓ, ਕਰ ਦਿਓ ਇਹਨੂੰ। ਉਹ ਜਦੋਂ ਰਾਤ ਨੂੰ ਘਰ ਆਈਦਾ ਸੀਗਾ ਤਾਂ ਉਹ ਹਮੇਸ਼ਾ ਇੱਕ ਘੰਟਾ ਇਸ ਗੱਲ 'ਤੇ ਲਾਉਂਦੇ ਸੀ ਕਿ ਜਿਨ੍ਹਾਂ ਜਿਨ੍ਹਾਂ ਨੂੰ ਮੈਂ ਪ੍ਰੋਮਿਸ ਕਰਕੇ ਆਇਆ ਉਹਨਾਂ ਦੇ ਕੰਮਾਂ ਦਾ ਕੀ ਹੋਇਆ, ਜੇ ਕਿਸੇ ਰਹਿ ਗਿਆ ਤਾਂ ਉਹਨੂੰ ਫੋਨ ਕਰਾਉਂਦੇ ਸੀਗੇ ਜਾਂ ਆਪ ਕਰਦੇ ਸੀਗੇ ਵੀ ਮੈਂ ਸੋਰੀ ਮੈਂ ਅੱਜ ਹੋ ਨਹੀਂ ਸਕਿਆ, ਮੈਂ ਕੱਲ੍ਹ ਸਵੇਰੇ ਕਰਾਉਣਾ। ਮਤਲਬ ਇੱਕ ਆਮ ਲੋਕਾਂ ਨਾਲ ਜਿਹੜੇ ਸੰਗਤ ਦਰਸ਼ਨ ਕੋਨਸੈਪਟ ਵੀ ਉਹਨਾਂ ਦਾ ਇਹੀ ਸੀ ਕਿ ਲੋਕ ਅੱਗੇ ਅਕਸਰ ਇੱਦਾਂ ਹੁੰਦਾ ਕਿ ਲੀਡਰਾਂ ਨੂੰ ਮਿਲਣ ਆਉਂਦੇ ਨੇ, ਤਾਂ ਉਹਨਾਂ ਨੇ ਗੱਲ ਉਲਟਾਈ ਸੀ ਕਿ ਨਹੀਂ ਇੱਦਾਂ ਨਹੀਂ, ਮੁੱਖ ਮੰਤਰੀ ਜਿਹੜਾ ਉਹ ਸੰਗਤ ਦੇ ਦਰਸ਼ਨ ਕਰਨ ਜਾਏਗਾ। ਤਾਂ ਸੰਗਤ ਦੇ ਦਰਸ਼ਨ, ਸੰਗਤ ਦਰਸ਼ਨ ਦਾ ਮਤਲਬ ਇਹ ਕਿ ਸੰਗਤ ਦੇ ਦਰਸ਼ਨ, ਉਹ ਵੀ ਇੱਕ ਇਤਿਹਾਸਿਕ ਫੈਸਲਾ ਸਾਬਤ ਹੋਇਆ। ਉਹ ਸਾਰੀ ਉਮਰ ਇਸ ਨੂੰ ਜੀਏ, ਸਿਰਫ ਨਾਂ ਉਹਨਾਂ ਨੇ ਬਾਅਦ 'ਚ ਦਿੱਤਾ, ਲੇਕਿਨ ਉਹਨਾਂ ਦੀ ਜ਼ਿੰਦਗੀ ਦਾ ਜਿਹੜਾ ਸਾਰਾ ਹੀ ਟਾਈਮ ਆ ਉਹ ਇੱਦਾਂ ਹੀ ਰਿਹਾ। ਮੈਂ ਸੰਗਤ ਦਰਸ਼ਨ ਦੌਰਾਨ ਦੇਖਦਾ ਸੀਗਾ ਕਿਤੇ ਕੋਈ ਵਿਰੋਧੀ ਪਾਰਟੀ ਦਾ ਸਰਪੰਚ ਆ ਗਿਆ, ਉਹਨੇ ਕਹਿਤਾ ਕਿ ਆਹ ਚੀਜ਼ ਹੋਣੇ ਵਾਲੀ ਹੈ, ਤਾਂ ਬਾਦਲ ਸਾਹਿਬ ਜਦੀ ਚੱਕ ਕੇ ਕਰੋੜਾਂ ਰੁਪਈਆ ਦੀ ਗ੍ਰਾਂਟ ਦੇ ਦਿੰਦੇ। ਉਹ ਤਾਂ ਦੇਖੋ ਕਾਕਾ ਜੀ, ਗੁੱਸੇ ਨਾ ਹੋ, ਤੁਸੀਂ ਤੁਹਾਨੂੰ ਵੀ ਬਰਾਬਰ ਮਿਲੂਗਾ। ਉਹ ਇਸ ਤਰ੍ਹਾਂ ਸੀ ਜੀ, ਉਹ ਕਹਿੰਦੇ ਸੀ ਵੀ ਜਿਹੜੇ ਕੰਮ ਲੋਕਾਂ ਦੇ ਆ ਉਹ ਚਾਹੇ ਅਪੋਜੀਸ਼ਨ ਦੇ ਲੀਡਰ ਕਰ ਰਹੇ ਆ ਜਾਂ ਆਪਾਂ ਕਰ ਰਹੇ ਹਾਂ, ਮੁੱਖ ਮੰਤਰੀ ਸਭ ਦਾ ਹੁੰਦਾ, ਮੁੱਖ ਮੰਤਰੀ ਬਣਦਾ, ਉਹ ਸਾਰੇ ਪੰਜਾਬ ਨੂੰ ਰਿਪ੍ਰੈਜੈਂਟ ਕਰਦਾ।